हाँ जी, किदा सारे आ? देखो जी, ध्रुव तारा यार, वैसे तो मैं कई तारे दिसी जाते हैं, थानू दिखाना जी ट्रक ही ट्रक सारे पासे शेयर करो। देखो किन्ने ट्रक आ, ट्रकों के सिर ते चलता है कनेडा अमरीका सारी दुनियादारी, सारे ट्रकों के थानू मार के दिखाना। ओए हो इन्ने ट्रक, ओ एक सेकेंट रुक जाओ, वीडियो दूजे पेज पर भी शेयर कर देव, रुकनी एक सेकेंट लई तो थानू दिखाने ट्रक ही ट्रक, एक सेकेंट रुको। जंगलां दा राजा मुंडा डब्बियां दा, ओए ओ भालू, हेलो भालू है कि देखो जी ध्रुव तारा चमकदा कि नहीं। आह यार, मैं मिलकी वे गलैक्सी लभदा पिया, वो राह च जाके जिथे कितने खड़े दिखावे। वैसे मैनू नंगियां अखा ना तो साले बाबा तारे दी दे, कैमरे च एक ही तारा दी दा, ये की चक्कर आ? ध्रुव तारा नहीं ध्रुव तारा। दलजीत सिंह कहिंदा 40 शेयर कीते, कमेंट नहीं पढ़िया, पढ़दा जी पढ़दा। आ जाओ तुहानू ट्रक दिखाउने आ। ते रात दा समां किन्ना हो गया? समां हो गया जी आलमोस्ट 10 बज गए रात दे इत्थे, ते 13 घंटे दी ड्राइव आ, 2 घंटे दी होई आ अजे, सो 11-12 घंटे लगने आ। दिखाउने आ तुहानू जंगल च गया सी, भालू राह च दिखावांगे तुहानू। ते मौसम जी बहुत वधिया, देख सकदे आ क्लीयर मौसम आ, कोई ठंड नहीं गर्मी नहीं, ट्रक ही ट्रक, उधर भी ट्रक, उधर भी ट्रक, इधर भी, ते बंदे चाहिए चलाने वाले। देखो जी किन्ने घैंट सोहने सोहने। हाँ जी देखो, आह हा हा, चलदी चलदी शेयर कर दो भाजी। ये बीनस आ कहिंदा। अच्छा जी बीनस आ, सच्ची सैटर्न भी देखना रिंगा वाला यार। आ जी ट्रक देखो, ओहो हो देखो जी देखो, ये जी सारे सुते पए आ, क्योंकि इत्थे नहीं स्लीप पाउणी आ। सो इत्थे जिहड़ा कनेडा च अमरीका च तां वैसे मैनूं लगदा इलैक्ट्रिकल हो गया सारा ही, इत्थे थोड़ा पेपरां वाला भी आ। पीटर बेल्ट गोरे दा नां सी अमरीका दे, दा उहदी कंपनी सी लकड़ां दी, ते लकड़ां ढोंदे सी गड्डियां ते, ते औखा हुंदा सी कम, ते सो उसने फिर ट्रक बनाया सी। विच आ गोरा बैठा खा रिहा, आ कीहड़ी कंपनी आ? KWU तां साइकल बनाउंदी सीगी, ट्रक भी बनाउण लग पए तुसीं KWU वाले हो कैनबोर्थ। सो उही 5-7 कंपनियां ट्रकां दीआं, अच्छा KWU कैनबोर्थ पीटर बेल्ट हाए, कैनबोर्थ पीटर बेल्ट बॉलबो, सो उही कंपनियां आ जी, सारे गोरे ही आ। एक गल मैं नोटिस कीती, गोरियां च जिहड़े मुंडे, मतलब गोरियां च सारे 40-50 प्लस ही आ, गोरे जिहड़े ਤੁਸੀਂ ਦੇਖੋ ਜੀ, ਜਾਂ ਪੀਟਰ ਬੈਲਟ ਨੇ ਜਾਂ ਕੈਨਬੋਰਸ, ਦੋਵੇਂ ਕੰਪਨੀਆਂ ਆ। ਆਹ ਦੇ ਜਿੰਨੇ ਵੀ ਟਰੱਕ ਪਿੱਛੇ ਆਏ ਆ, ਉਹ ਫੇਰ ਪੀਟਰ ਬੈਲਟ ਆ ਜਾਂ ਬੋਲਬੋ ਦੇ ਆ, ਅਤੇ ਪੀਟਰ ਬੈਲਟ ਆ ਜ਼ਿਆਦਾ ਇੱਥੇ ਆ। ਫਰੈਟ ਲਾਈਨਰ ਸੱਚ ਇਹ 4-5 ਕੰਪਨੀਆਂ ਆ, ਸੋ ਦੇਖ ਸਕਦੇ ਹਾਂ ਤੁਹਾਨੂੰ। ਦੇਖੋ ਦਿਖਾਉਣਾ ਜੀ ਵਧੀਆ ਵਧੀਆ ਚੀਜ਼ਾਂ, ਹੈਂ ਨਾਲੇ ਰੰਗ ਬਿਰੰਗੇ ਟਰੱਕ ਕਨੇਡਾ ਦੇ ਕਿਸੇ ਨੇ ਦਿਖਾਉਣੇ ਸੀ। ਦੇਖੋ ਭੈ ਬੰਦੇ ਤਾਂ ਮਿਲਦੇ ਨਹੀਂ, 2-2 ਪਾ ਕੇ ਭੇਜ ਦਿੰਦੇ, ਕਹਿੰਦੇ ਭਰਾਵਾ ਲੈ ਜਾ ਤੂੰ, 2 ਖਿੱਚ ਕੇ ਲੈ ਜਾ, ਮਿਲਦੇ ਤਾਂ ਹੈ ਨਹੀਂ। ਉਹ ਵਿੱਚ TV ਲਾਈ ਬੈਠਾ, ਉਹ ਪਤੰਦਰ ਦਾ ਕੱਡਾ TV ਲਾਇਆ, ਉਹ ਬੱਲੇ ਇਹ ਕਿਹੜੀ ਕੰਪਨੀ ਦਾ ਟਰੱਕ ਆ? ਇੰਟਰਨੈਸ਼ਨਲ, ਉਹ TV ਲੱਗਾ ਬੜਾ, ਵੱਡੀ ਸਕਰੀਨ ਲਾਈ ਉਹ ਬੰਦੇ ਨੇ। ਆ ਬਾਈਸਨ ਕੰਪਨੀ ਸਭ ਤੋਂ ਵੱਡੀ ਕੰਪਨੀ ਕਨੇਡਾ ਦੀ, ਇਹ ਵਿਨੀਪੈਗ ਦਾ ਟਰੱਕ ਆ, ਕੰਪਨੀ ਵੀ ਉੱਥੇ ਦੀ ਆ, ਸੋ ਦੇਖ ਸਕਦੇ ਹਾਂ। ਇਹ ਸਾਰੇ ਹੁਣ ਸੌ ਰਹੇ ਆ ਜੀ, ਦੇਖੋ, ਅਤੇ ਸਾਰੇ ਪਾਸੇ ਸ਼ੇਅਰ ਕਰਿਓ ਟਰੱਕਾਂ ਦੀ, ਰੰਗ ਦੇਖੋ, ਸ਼ੇਪ ਦੇਖੋ, ਕਈਆਂ ਨੇ ਸਜਾਇਓ ਬਹੁਤ ਵਧੀਆ ਵਧੀਆ, ਦੇਖੋ ਨਾ। ਦੇਖੋ ਭੈ ਹੁੰਦੀ ਨਹੀਂ ਰੂਹ ਖੁਸ਼, ਟਰੱਕ ਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ, ਸਾਰੇ ਗੋਰੇ ਹੀ ਆ, ਉਹ ਪੰਜਾਬੀ ਕੋਈ ਟੱਕਰਿਆ ਹੀ ਨਹੀਂ, ਅੱਜ ਵੀ ਗੋਰਾ। ਹੋਰ ਨਾ ਆ ਗਏ ਤੂੰ ਧੋਣੋ ਫੜ ਦੇ ਵੀ ਸਾਲਿਆ, ਤੂੰ ਵੀਡੀਓ ਕਿੱਦਾਂ ਬਣਾਉਣਾ ਸਾਡੀ? ਹਲ ਆ ਗਿਆ, ਉਹ ਆ ਗਿਆ, ਲੱਗਾ ਫੜਨ। ਏ ਨਾਈਸ ਟਰੱਕ, ਯਾ ਸੋ ਵੇਅਰ ਯੂ ਗੋਇੰਗ? ਓ ਯਾ ਓ ਸੋ ਲਾਈਕ, ਓ ਥੈਂਕ ਯੂ, ਲਾਈਕ 1000 ਪੀਪਲ ਵਾਚਿੰਗ, ਓ ਵੀਰ ਲਾਈਵ, ਯਾ ਵਾਟਸ ਯੂਰ ਨੇਮ ਸਰ? ਲੈਟ ਮੀ ਟਰਨ ਦ ਲਾਈਟਸ ਆਨ, ਯਾ ਯਾ। Lovely truck.
Oh, thank you, Lord. So Ronaldo like that. So what is stuff on this? Soil. Soil. Yeah. So that's the soil. From where are you going? From Langley. Oh, yep. So local. Yeah. So you gonna sleep now? I'm gonna shower and then go to bed. Oh. Yeah. Soil, mitti leke ja rahe hain ji. Thank you so much. Thank you. So all tight? All good? Hopefully. Yeah. Yeah. We have to inspection. Thank you. Yeah, yeah. Nice to meet you, bro. Yeah, you too. Have a good night. Yeah, you too. Hey, ji, ide paise zyada milde ya? Ye khulle truck de. Nu yaar mainu. So, what is called? Like soil dirt. No. Like this truck, this shape truck. What is it called? Super B. Super B. Two trailers. Oh yeah. Yeah. So you earn good money? No. No? No. Why not? You should. I put all my money into the truck. It's your own? No, a friend of mine owns. Oh. Yeah. Good. Nice color. Thank you. Thanks. Have a good night. Nice to meet you, bro. So, ਇਹਨੂੰ ਯਾਰ ਕੁਛ ਇਹਨੂੰ ਹੋਰ ਕਹਿੰਦੇ ਆ ਕੁਛ ਯਾਰ ਦੱਸਿਓ ਜਿਹੜੇ ਆ ਖੁੱਲੇ ਟਰੱਕ ਆ ਇਹਨਾਂ ਦਾ ਰੇਟ ਵੀ ਜ਼ਿਆਦਾ ਆ ਜਿੱਦਾਂ ਹੁਣ ਉਹ ਜਿਹੜੇ ਆ ਦੂਜੇ ਖੜੇ ਆ ਬੰਦ ਉਹਨਾਂ ਨਾਲੋਂ ਇਹਨਾਂ ਦਾ ਰੇਟ ਜ਼ਿਆਦਾ ਆ ਇਹਨੂੰ ਪਤਾ ਨਹੀਂ ਯਾਰ ਦੱਸਿਓ ਮੇਰੇ ਦਿਮਾਗ 'ਚ ਨਹੀਂ ਆਉਣ ਡਿਆ ਆਹ ਦੇਖੋ ਰੰਗ ਹੈ ਵੇਖੋ ਤਾਂ ਪਿੱਛੋਂ ਵੀ ਫਿਰ ਜਾ ਕੇ ਦਿਖਾਉਣਾ ਟਰੱਕਾਂ ਦੇ ਹੈਨਾ ਅਤੇ ਬਾਈ ਆਪਣੇ ਟਰੱਕ ਵਾਲਾ ਤੇਲ ਪਵਾਉਂਦਾ ਪਿਆ ਆ ਸੋ ਤੁਹਾਨੂੰ ਪਤਾ ਫਿਰ ਤੇਲ ਪਾਉਣ ਨੂੰ ਬਹੁਤ ਟਾਈਮ ਲੱਗਦਾ ਰੰਗ ਦੇਖੋ ਟਰੱਕ ਦਾ ਇਹ ਸਾਰੇ ਜੀ ਉਹ ਤਾਂ ਲੋਕ ਲਈ ਸੀਗਾ ਇੱਥੋਂ ਨਾਲ ਦੇ ਸ਼ਹਿਰ ਤੋਂ ਨਾਲ ਦੇ ਸ਼ਹਿਰ ਚੱਲਾ ਦੇਖੋ ਲੌਂਗ ਨੂੰ ਹਾਂ ਫਲੈਟ ਬੈੱਡ ਕਹਿੰਦੇ ਆ ਮੇਰੇ ਦਿਮਾਗ 'ਚ ਨਹੀਂ ਆਉਂਦਾ ਸੀ ਸੋ ਇਹਨਾਂ ਟਰੱਕਾਂ ਨਾਲੋਂ ਇਹਨਾਂ ਦਾ ਰੇਟ ਜ਼ਿਆਦਾ ਮਿਲਦਾ ਆ ਦੇਖੋ ਜੀ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ ਬੰਦੇ ਸੱਚੀ ਬਹੁਤ ਚਾਹੀਦੇ ਬਾਈ ਜੀ ਟਰੱਕਾਂ ਦੇ ਡਰਾਈਵਰ ਬਹੁਤ ਜ਼ਿਆਦਾ ਚਾਹੀਦੇ ਆ ਦੇਖੋ ਦੋ ਦੋ ਪਾ ਕੇ ਭੇਜਦੇ ਆ ਨਹੀਂ ਇੱਕ ਬੰਦੇ ਦਾ ਕੰਮ ਆ ਹੁਣ ਮਿਲਦੇ ਨਹੀਂ ਸੋ ਵਧੀਆ ਪੈਸਾ ਟਰੈਕਿੰਗ 'ਚ ਪਰ ਕੰਮ ਬਹੁਤ ਔਖਾ ਭਰਾਵੋ ਬਹੁਤ ਜ਼ਿਆਦਾ ਪੈਸੇ ਤਾਂ ਉਹ ਦੇਖੋ ਪਿੱਛੇ ਵੀ ਕਿੰਨੇ ਖੜ੍ਹੇ ਹੈ ਨਾ ਸੋ ਮੈਂ ਤਾਂ ਉੱਧਰ ਜਾਣਾ ਤੇਲ ਪੈ ਗਿਆ ਹੁਣ ਸੋ ਦੇਖੋ ਹੈ ਨਾ ਉਹ ਰੰਗ ਬਹੁਤ ਸੋਹਣੇ ਟਰੱਕਾਂ ਦੇ ਯਾਰ ਲਾਲ ਪੀਲੇ ਨੀਲੇ ਹਰੇ ਕਾਲੇ ਚਿੱਟੇ ਹੈ ਰੰਗ ਦੇਖੋ ਹੁੰਦਾ ਕਿ ਨਹੀਂ ਦਿਲ ਖੁਸ਼ ਦੇਖੋ ਤਾਂ ਹਾਂਜੀ ਇਹਨੂੰ ਫਲੈਟ ਬੈੱਡ ਕਹਿੰਦੇ ਆ ਅਤੇ ਇਹਦਾ ਰੇਟ ਜ਼ਿਆਦਾ ਹੁੰਦਾ ਆ ਸੋ ਦੇਖ ਸਕਦੇ ਹਾਂ ਮਿੱਟੀ ਲੱਦੀ ਉਹ ਉਹਨੇ ਉਹ ਇੱਕ 'ਚ ਲੱਕੜਾਂ ਲੱਦੀਆਂ ਜ਼ਿਆਦਾ ਲੱਕੜਾਂ ਦਾ ਹੁੰਦਾ ਫਲੈਟ ਬੈੱਡਾਂ 'ਤੇ ਸੋ ਤਰ੍ਹਾਂ ਤਰ੍ਹਾਂ ਦਾ ਕੰਮ ਹੁੰਦਾ ਇਹ 'ਚ ਆ ਬੈਲਟਾਂ ਦੇਖੋ ਹੈ ਨਾ ਇੰਸਪੈਕਸ਼ਨ ਪੂਰੀ ਬੈਲਟ ਇੱਕ ਅੱਧੀ ਢਿੱਲੀ ਹੋ ਗਈ ਜੁਰਮਾਨਾ ਬਹੁਤ ਤਕੜਾ ਹੁੰਦਾ ਹਾਂਜੀ ਹਾਂਜੀ ਲੱਗ ਗਿਆ ਜੀ ਪਤਾ ਫਲੈਟ ਬੈੱਡ ਕਹਿੰਦੇ ਥੈਂਕ ਯੂ ਭਰਾਵਾਂ ਦਾ ਦੇਖੋ ਅਤੇ ਹੁਣ ਉੱਧਰ ਜਿਹੜੇ ਤੇਲ ਪਵਾਉਂਦੇ ਤੁਹਾਨੂੰ ਉਹ ਦਿਖਾਉਂਦੇ ਆ ਰੰਗ ਦੇਖੋ ਹੁੰਦਾ ਕਿ ਨਹੀਂ ਦਿਲ ਖੁਸ਼ ਦੇਖੋ ਤਾਂ ਸਹੀ ਗੱਲ ਆ ਬਾਈ ਘੈਂਟ ਆ ਗੱਲਬਾਤ ਹਾਂ ਮੈਂ ਕੀ ਕਹਿੰਦਾ ਸੀ ਕੰਮ ਬਹੁਤ ਔਖਾ ਆ ਯਾਰ ਟਰੈਕਿੰਗ ਦਾ ਚਲੋ ਬੰਦਾ ਜਿਹੜੇ ਕਿੱਤੇ 'ਚ ਪੈ ਜਾਂਦਾ ਫਿਰ ਉੱਦਾਂ ਦਾ ਹੋ ਜਾਂਦਾ ਹੁਣ ਜੇ ਮੈਂ ਕਦੀ ਕਦੀ ਜਾਂਦਾ ਐਡਮਿੰਟਨ ਨੂੰ ਮੈਨੂੰ ਥੋੜ੍ਹਾ ਔਖਾ ਲੱਗਦਾ ਪਹਿਲੀ ਵਾਰੀ ਤਾਂ ਬਹੁਤ ਔਖਾ ਲੱਗਾ ਸੀ ਹੈ ਨਾ ਹੁਣ ਚਲੋ ਇੰਨਾ ਕੁ ਆਈਡੀਆ ਹੋ ਜਾਂਦਾ ਹੁਣ ਆਪਾਂ ਹੋਪ 'ਚ ਹਾਂ ਗਾਂ ਕੈਂਪ ਲੂਪ ਆਉਣਾ ਗਾਂ ਆਹ ਸ਼ਹਿਰ ਆਉਣਾ ਫਿਰ ਉਨੇ ਕੁ ਨਾ ਬੰਦਾ ਕਹਿੰਦਾ ਚਲੋ ਪਹੁੰਚ ਚੱਲੇ ਅਤੇ ਦੂਜਾ ਮੇਰਾ ਤਾਂ ਥੋੜ੍ਹਾ ਈਜ਼ੀ ਆ ਮੈਂ ਤਾਂ ਸੌ ਜਾਣਾ ਹੈ ਨਾ ਮੈਂ ਕਿਹੜਾ ਚਲਾਉਣਾ ਸੋ ਜਿਹੜੇ ਚਲਾਉਂਦੇ ਆ ਬਾਈ ਜੀ ਆਪਾਂ ਕਹਿ ਤਾਂ ਦਿੰਦੇ ਵੀ ਟਰੱਕਾਂ ਵਾਲੇ ਪੈਸੇ ਬਹੁਤ ਕਮਾਉਂਦੇ ਆ ਕੰਮ ਵੀ ਬਾਈ ਬਹੁਤ ਜ਼ਿਆਦਾ ਕਰਦੇ ਆ ਅਤੇ ਬਾਕੀ ਡਿਸਪੈਚਰਾਂ ਦੀਆਂ ਖੱਜਲ ਖੁਆਰੀਆਂ ਵੈਦਰ ਸਕੇਲ ਵਾਲਿਆਂ ਦੇ ਪੰਗੇ ਕਿਸੇ ਦਿਨ ਟਰੱਕਾਂ ਵਾਲਿਆਂ 'ਤੇ ਮੈਂ ਵੀਡੀਓ ਕਰੂੰਗਾ ਵੀ ਇਹਨਾਂ ਨੂੰ ਇੱਥੇ ਮੁਸ਼ਕਲਾਂ ਦਰਪੇਸ਼ ਮੁਸ਼ਕਲਾਂ ਬਾਕੀ ਸਭ ਤੋਂ ਵੱਡੀ ਮੁਸ਼ਕਲ ਜਿਹੜੇ ਆਪਣੇ ਇੱਧਰੋਂ ਅਰਬੀ ਦੇਸ਼ਾਂ ਤੋਂ ਆਉਂਦੇ ਆ ਭਰਾ ਉਹਨਾਂ ਦਾ ਸ਼ੋਸ਼ਣ ਹੁੰਦਾ ਰੇਟ ਘੱਟ ਮਿਲਦਾ ਜਦ ਤੱਕ PR ਨਹੀਂ ਗਈ ਟਰੱਕ ਵਾਲਿਆਂ ਦਾ ਇੱਥੇ ਬਹੁਤ ਜ਼ਿਆਦਾ ਸ਼ੋਸ਼ਣ ਹੁੰਦਾ ਬਾਈ ਜੀ ਰੇਟ ਮਿਲਦਾ ਹੀ ਨਹੀਂ ਗਿਆ ਬੰਦਾ ਕਰ ਵੀ ਕੀ ਸਕਦਾ ਵੱਜਿਆ ਹੁੰਦਾ ਯਾਰ ਨਾ ਬੰਦਾ ਇੱਧਰ ਜੋਗਾ ਨਾ ਉੱਧਰ ਜੋਗਾ ਹੈ ਨਾ ਅਤੇ ਦੇਖੋ ਅਤੇ ਹੁਣ ਪੰਪ 'ਤੇ ਖੜ੍ਹੇ ਦਿਖਾਉਂਦੇ ਤੁਹਾਨੂੰ ਅਤੇ ਇਹ ਸਾਰੇ ਸੌਣ ਨੂੰ ਹੀ ਆ ਅਤੇ ਬਾਕੀ ਉਹ ਸ਼ਾਵਰ ਲੈਣ ਗਏ ਅੰਦਰ ਸ਼ਾਵਰ ਬਹੁਤ ਵਧੀਆ ਹੁੰਦੇ ਨਹਾਉਣ ਵਾਲਾ ਜਗਾੜ ਬਹੁਤ ਵਧੀਆ ਡਰਾਈਵਰਾਂ ਦਾ ਇੱਕ ਵਾਰ ਉਹ ਕਿਹੜੀ ਸੀ ਸਤਿੰਦਰ ਸੱਤੀ ਖਾਧੀਆਂ ਸੀ ਨਾ ਉਹਨੇ ਗਾਲਾਂ ਕਹਿੰਦੇ ਸੀ ਟਰੱਕਾਂ ਵਾਲੇ ਨਹਾਉਂਦੇ ਨਹੀਂ ਇੱਦਾਂ ਦੇ ਤਾਂ ਸ਼ਾਵਰ ਕਈ ਲੋਕਾਂ ਦੇ ਘਰਾਂ 'ਚ ਨਹੀਂ ਲੱਗੇ ਉਹ ਜਿੱਦਾਂ ਦੇ ਇੱਥੇ ਪੰਪਾਂ 'ਤੇ ਲੱਗੇ ਉਹ ਆ ਇਹਨੂੰ ਫਲਾਇੰਗ ਜੇ ਕਹਿੰਦੇ ਆ ਜੀ ਇਹ ਆਪਾਂ ਖੜ੍ਹੇ ਹਾਂ ਐਸੋ ਦੇ ਇਹ ਸਪੈਸ਼ਲ ਹੁੰਦੇ ਆ ਹੁਣ ਜਿੱਧਰੋਂ ਆਪਾਂ ਆਏ ਹਾਂ ਆਪਾਂ ਹਾਈਵੇ ਬੰਨ ਥੋੜ੍ਹਾ ਅੱਗੇ ਜਾ ਕੇ ਲਿਆ ਕਿਉਂਕਿ ਇੱਕ ਟਰੱਕ ਵਾਲੇ ਨੇ ਪੁਲ ਦੇ ਵਿੱਚ ਟਰੱਕ ਫਸਾ ਦਿੱਤਾ ਆਈਡੀਆ ਨਹੀਂ ਹੋਇਆ ਉਹਦਾ ਜਿਹੜਾ ਲੋਡ ਫਲੈਟ ਬੈੱਡ ਦਾ ਹੁਣ ਫਲੈਟ ਬੈੱਡ 'ਤੇ ਲੋਡ ਆ ਤੁਹਾਨੂੰ ਸਮਝਾਉਣਾ ਪਿੱਛੇ ਹਾਈਵੇ ਬੰਨ ਸਰੀ ਤੋਂ ਐਪਸਪੋਰਟ ਦੇ ਰਾਹ 'ਚ ਬੰਦ ਰਿਹਾ ਕਾਫੀ ਟਾਈਮ ਹੋ ਗਿਆ ਓਕੇ ਜੀ ਹੋ ਗਿਆ ਲੋਡ ਅਤੇ ਬਾਕੀ ਸਾਬੀ ਵੀਰ ਦਾ ਟਰੱਕ ਵੀ ਸਪੋਰਟ ਫਾਰਮਰਸ ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਹਾਂ ਤੇਲ ਭਰ ਗਿਆ ਆਪਣਾ ਅਤੇ ਮੈਂ ਤਾਂ ਨਹੀਂ ਸ਼ਾਵਰ ਦਿਖਾਉਣਾ ਸੀ ਚਲੋ ਗਾਂਹ ਦਿਖਾ ਦਾਂਗੇ ਸ਼ੀਸ਼ਾ ਹੋ ਗਿਆ ਕਲੀਨ ਮਿੱਤਰਾ
ਲੈ ਬਈ ਚੱਲ ਬਈ ਸ਼ੇਰਾ ਆ ਜਾਓ ਫਿਰ ਹੁਣ ਰੇਂਜ ਉੱਡ ਜਾਣੀ ਗਾਂ ਪਹਾੜੀ ਪਹਾੜਿਆ ਫਿਰ ਹਾਂ ਮੈਂ ਕੀ ਗੱਲ ਕਰਦਾ ਸੀ ਉਹ ਜਿਹੜਾ ਐਪਸਫੋਰਡ ਪੁਲ ਚ ਫਸਾਇਆ ਉਹ ਕਿੱਦਾਂ ਫਸਿਆ ਅੱਜ ਦਾ ਵੀ ਇਹਦੀ ਉਚਾਈ ਘੱਟ ਵੱਧ ਹੁੰਦੀ ਹੈ ਨਾ ਫਲੈਟ ਬੈਡ ਤੇ ਸਮਾਨ ਦੀ ਕਰੇਨ ਰੱਖੀ ਸੀ ਉੱਤੇ ਅੱਛਾ ਕਰੇਨ ਸੀ ਉਹ ਦੇਖੋ ਆਪਣਾ ਬਾਈ ਪੰਜਾਬੀ ਇਹਨਾਂ ਦਾ ਪੰਗਾ ਬਹੁਤ ਬੈਲਟਾਂ ਚੈੱਕ ਕਰਨੀਆਂ ਪੈਂਦੀਆਂ ਥਾਂ ਥਾਂ ਤੇ ਉਹ ਦੇਖੋ ਸਾਰੀਆਂ ਬੈਲਟਾਂ ਚੈੱਕ ਕਰਨੀਆਂ ਪੈਣੀਆਂ ਉਹਨੂੰ ਪੈਸੇ ਹੀ ਤੇ ਥੋੜੇ ਇਹਦੇ ਨਾਲੋਂ ਵੱਧ ਆ ਦੂਜੇ ਨਾਲੋਂ ਹਨਾ ਹੈਂ ਪੈਸੇ ਵੱਧ ਹੁੰਦੇ ਨੇ ਹਾਂ ਤੇ ਹਾਂਜੀ ਉਹ 'ਚ ਉਹਨੇ ਕਰੇਨ ਰੱਖੀ ਹੋ ਸੀ ਐਸੇ ਫਲੈਟ ਬੈਡ 'ਚ ਪਤੰਦਰ ਨੇ ਸਿੱਧੀ ਜਾ ਕੇ ਪੁਲ 'ਤੇ ਮਾਰੀ ਅਤੇ ਪੁਲ ਸਰੀ ਐਪਸਫੋਰਡ ਦਾ ਜਿਹੜਾ ਮੇਨ ਹਾਈਵੇ ਆ ਕਨੇਡਾ ਦਾ ਨੰਬਰ 1 ਉਹ ਸਾਰਾ ਹੀ ਉਹਨੇ ਬੰਦ ਕਰਤਾ ਸੀਗਾ ਸੋ ਆਪਾਂ ਚੱਲੇ ਹਾਂ ਜੀ ਕਹਿੰਦੇ ਡਰਾਈਵਰ ਐਂਡ ਦੁਬਈ 'ਚ ਇਹ ਵੀ ਜੀ ਉੱਧਰੋਂ ਹੀ ਆਇਆ ਮੁੰਡਾ ਕਿੱਥੋਂ ਆਇਆ ਦੁਬਈ ਤੋਂ ਕਿੱਥੇ ਕਿੱਥੇ ਚਲਾਉਂਦਾ ਰਿਹਾ ਹਾਂਜੀ ਮਿੱਤਰੋ ਚਾਹ ਪੀ ਲਈ ਮੈਂ ਡਬਲ ਡਬਲ ਚਾਏ ਟੀ ਸੋ ਮੁੰਡੇ ਨੇ ਪੀ ਲਈ ਬਲੈਕ ਕਾਫੀ ਵਿੱਚ ਹਨੀ ਪਾ ਗਏ ਤੇ ਕੰਮ ਆਪਣਾ ਹੁਣ ਓਕੇ ਆ ਤੇ ਚਲੋ ਜੀ ਆਪਾਂ ਚੱਲੇ ਐਡਮਿੰਟਨ ਨੂੰ 8 ਵਜੇ ਸ਼ਾਮੀ ਤੁਰੇ ਸੀ ਸਰੀ ਤੇ ਹੁਣ 10 ਵੱਜ ਗਏ ਆ ਹੁਣ ਹੋਪ ਸ਼ਹਿਰ 'ਚ ਆ ਤੇ 13 ਘੰਟੇ ਦਾ ਮਤਲਬ ਹੁਣ ਤੋਂ 11 ਘੰਟੇ ਦਾ ਰਾਹ ਆ ਉਹ ਟੈਸਲਾ ਦੇ ਥਾਂ ਥਾਂ ਚਾਰਜਰ ਲੱਗੇ ਹੋ ਆ ਟੈਸਲਾ ਦੀਆਂ ਗੱਡੀਆਂ ਲਈ ਦੇਖੋ ਜੀ ਐਲੋਨ ਮਸਕ ਜਿੰਦਾਬਾਦ ਆ ਤੇਲ ਦਾ ਰੇਟ 160 ਸੀ ਉੱਥੇ ਇੱਥੇ ਲਾ ਕੇ ਰਹਿ ਗਿਆ 150 ਤੇ ਐਡਮਿੰਟਨ ਜਾਂਦਿਆਂ ਨੂੰ 120 ਰਹਿ ਜਾਣਾ ਜਿੱਦਾਂ ਜਿੱਦਾਂ ਗਾਂਹ ਨੂੰ ਜਾਈ ਜਾਣਾ ਤੇਲ ਸਸਤਾ ਹੋਈ ਜਾਣਾ ਆ ਸੋ ਇਹ ਵੀ ਚੀਜ਼ਾਂ ਥੋੜ੍ਹੀਆਂ ਤੁਹਾਨੂੰ ਆਪਾਂ ਦਿਖਾ ਦਈਦੀਆਂ ਹਨਾ ਸੋ ਇਕੱਲਾ ਮਨੋਰੰਜਨ ਦੇ ਨਾਲ ਨਾਲ ਤੱਥ ਵੀ ਮਾੜੇ ਮੋਟੇ ਦੱਸ ਦਈਦੇ ਕਿਉਂਕਿ ਜਿਹੜੀ ਸਟੇਟ 'ਚ ਚੱਲੇ ਆ ਉਹ ਤੇਲ ਨਿਕਲਦਾ ਉੱਥੇ ਸਭ ਤੋਂ ਜ਼ਿਆਦਾ ਕਨੇਡਾ 'ਚ ਹਨਾ ਸੋ ਉੱਥੇ ਤੇਲ ਸਸਤਾ ਹੀ ਹੋਣਾ ਫਿਰ 160 ਤੇਲ 'ਤੇ ਤੁਰੇ ਸੀ ਪਹੁੰਚਦੇ ਪਹੁੰਚਦੇ ਘਟੀ ਜਾਣਾ ਹੁਣ ਜਿੱਦਾਂ ਜਿੱਦਾਂ ਜਾਣਾ ਆਪਾਂ ਹਨਾ ਅਤੇ ਬਾਕੀ ਸਾਰਿਆਂ ਕਲਿੱਕਾਂ ਕਰ ਦਿਓ ਸੱਚ ਲਿੰਕ ਪਾ ਦਿੰਦਾ ਹੁਣ ਜੇ ਵੀਡੀਓ ਧੁੰਦਲੀ ਹੋਈ ਜਾਂ ਰੁਕੀ ਜੋ ਵੀ ਆ ਆਹ ਜਿੱਦਾਂ ਲੱਗੇ ਹੁੰਦੇ ਆ ਵਿੱਚ ਆਹ ਮਾਈਕ ਜਿਹਾ ਇਹ ਕਿੰਨੇ ਕਿਲੋਮੀਟਰ ਦੀ ਰੇਂਜ ਹੁੰਦੀ 80 ਕਿਲੋਮੀਟਰ ਅੱਗੇ ਨੂੰ 80 ਕਿਲੋਮੀਟਰ ਪਿੱਛੇ ਨੂੰ ਜੋ ਵੀ ਕੋਈ ਹਾਂ ਬਈ ਇੱਥੇ ਐਕਸੀਡੈਂਟ ਹੋਇਆ ਆਹ ਸਕੇਲ ਖੁੱਲੀ ਆ ਇੱਦਾਂ ਸਾਰਾ ਕੁਛ ਪਤਾ ਲੱਗ ਜਾਂਦਾ ਹੁਣ ਜੇ ਮੈਂ ਕੁਛ ਇਹ 'ਚ ਬੋਲਣਾ ਇੱਕ ਮਿੰਟ ਮੈਂ ਬੋਲਾਂ ਕਢਾਈ ਤਾਂ ਹਾਂਜੀ ਕਿੱਦਾਂ ਸਾਰੇ ਕਹੀਏ ਦੇਖੀਏ ਤਾਂ ਕੋਈ ਪਛਾਣਦਾ ਕਿ ਨਹੀਂ ਕਿਹੜਾ ਬਟਨ ਹਾਂਜੀ ਕਿੱਦਾਂ ਸਾਰੇ ਦੇਖਦੇ ਜੀ ਆਵਾਜ਼ ਗਈ ਕਿ ਨਹੀਂ ਗਈ ਵੀ ਆ ਰੇਂਜ ਘੱਟ ਆ ਇੱਥੇ ਪਹਾੜਾਂ 'ਚ ਇੱਕ ਮਿੰਟ ਰੁਕ ਜਾਓ ਦੁਬਾਰਾ ਰੇਂਜ 'ਚ ਜਾ ਕੇ ਕਰਦੇ ਹਾਂ ਕਾਰ ਚਾਰਜ ਦੇ ਪੈਸੇ ਵੀ ਲੱਗਦੇ ਹਾਂਜੀ ਜੀ ਹਾਂਜੀ ਪੈਸੇ ਲੱਗਦੇ ਆ ਥੋੜ੍ਹੇ ਅਤੇ ਹੁਣ ਆਪਾਂ ਚੜ੍ਹ ਗਏ ਜੀ ਹਾਈਵੇ 1 ਰੱਖੀ ਇੱਥੇ ਮੜ ਜਾ ਫਿਰ ਦੇਖਦੇ ਹਾਂ ਗੱਲਬਾਤ ਅਤੇ ਹੁਣ ਆਪਾਂ ਸੋਣਾ ਨਹੀਂ ਮੁੰਡਾ ਕਹਿੰਦਾ ਸਾਰੀ ਰਾਤ ਚੱਲੂ 10 ਵੱਜ ਗਏ ਆ ਸਵੇਰ ਦੇ 8-9 ਵਜੇ ਪਹੁੰਚਣਾ ਸੋ 10-12 ਘੰਟੇ ਹੁਣ ਅਲਾ ਦੂਲ ਕੁੱਲੂ ਨਫ਼ਰ ਜੇਨ ਜੇਨ ਤਮਾਮ ਤਮਾਮ ਅੱਛਾ ਸਵੇਰ ਦੇ ਉੱਧਰ 1 ਘੰਟਾ ਪਿੱਛੇ ਵੀ ਹੋ ਜਾਂਦਾ ਅੱਗੇ ਆਹ ਦੇਖ ਅਮਰੀਕਾ ਦੇ ਬਾਰਡਰ ਜੀ ਸੱਚ ਹਾਈਵੇਆਂ ਦਾ ਲਿਖਿਆ ਸੀ ਵੀ ਬੰਦ ਆ ਕਿ ਖੁੱਲ੍ਹੇ ਆ ਅਤੇ ਰੋਡ ਹੁਣ ਸਾਰਾ ਇੱਦਾਂ ਹੀ ਆ ਜੀ ਸਿੰਗਲ ਰੋਡ ਸਵੇਰ ਦੇ 10 ਵਜੇ ਐਡਵੈਂਟਰ ਕੱਲ੍ਹ ਨੂੰ ਰੈਸਟ ਕਰਾਂਗੇ ਸ਼ਨੀਵਾਰ ਨੂੰ ਪਰਸੋਂ ਨੂੰ ਮੇਲਾ ਭੰਗੜੇ ਪਾਵਾਂਗੇ ਅਤੇ ਥੈਂਕਸ ਫੋਰ ਨੌਲੇਜ ਕੋਈ ਚੱਕਰ ਨਹੀਂ ਮਿੱਤਰੋ ਤੁਸੀਂ ਆਪਣਾ ਕੰਮ ਇੱਕ ਕਲਿੱਕ ਕਰਦਿਆ ਕਰੋ ਅਤੇ ਇੱਕ ਸ਼ੇਅਰ ਕਰਦਿਆ ਕਰੋ ਤੁਹਾਨੂੰ ਘਰ ਬੈਠਿਆਂ ਨੂੰ ਕਨੇਡਾ ਦੀ ਆਵਾਜਾਈ ਕਨੇਡਾ ਦੇ ਹਾਈਵੇ ਕਨੇਡਾ ਦੀ ਟਰੈਕਿੰਗ ਸਿਸਟਮ ਸਾਰਾ ਕੁਛ ਦੱਸੀਦਾ ਸੋ ਤੁਸੀਂ ਵੀ ਆਉਂਗੇ ਕਨੇਡਾ ਸਰੀ ਤੇਲ ਕਿਉਂ ਮਹਿੰਗਾ ਬਾਈ ਕਿਉਂਕਿ ਭਾਅ ਜੀ ਸਰੀ 'ਚ ਤੇਲ ਨਿਕਲਦਾ ਨਹੀਂ ਜਿਹੜੀ ਸਟੇਟ 'ਚ ਚੱਲੇ ਉੱਥੇ ਨਿਕਲਦਾ ਸਰੀ 'ਚ GST PST ਪਤਾ ਨਹੀਂ ਕਿਹੜੀ ਕਿਹੜੀ STST ਆ ਜਿਹੜੀ ਸਟੇਟ 'ਚ ਹੁਣ ਚੱਲੇ ਆ ਇੱਧਰ ਕਈ ਕੁਛ ਸਸਤਾ ਸਰੀ ਨਾਲੋਂ ਦਾਰੂ ਵੀ ਸਸਤੀ ਘਰ ਵੀ ਸਸਤੇ ਕਈ ਕੁਛ ਸਸਤਾ ਸਰੀ ਹੈਗੀ ਮੈਂ ਕਨੇਡਾ ਦੇ ਸਭ ਤੋਂ ਮਹਿੰਗੇ ਸ਼ਹਿਰ ਵੈਨਕੂਵਰ ਆ ਅਤੇ ਟੋਰਾਂਟੋ ਆ ਪਰ ਬਾਕੀ ਜਗ੍ਹਾ ਸਨੋਅ ਬਹੁਤ ਪੈਂਦੀ ਸੀ ਉਹ ਸਾਰੇ ਚਾਹੁੰਦੇ ਆਪਾਂ ਇੱਥੇ ਹੀ ਰਹੀਏ ਹੈ ਨਾ ਵੈਨਕੂਵਰ ਕਨੇਡਾ ਦੇ ਸਭ ਤੋਂ ਪਹਿਲੇ ਨੰਬਰ ਦਾ ਸ਼ਹਿਰ ਆ ਰਹਿਣ ਸਹਿਣ ਦੇ ਮਾਮਲੇ 'ਚ ਵਾਤਾਵਰਨ ਦੇ ਮਾਮਲੇ 'ਚ ਆਹ ਦੇਖੋ ਜੀ ਕੰਸਟਰਕਸ਼ਨ ਚੱਲਦੀ ਰਾਤ ਨੂੰ ਕੋਣੇ ਕੋਣ ਰੱਖੇ ਹੋ ਆ ਸਾਰਾ ਸਿਸਟਮ ਰਾਤ ਨੂੰ ਇਹ ਸੜਕਾਂ ਹੀ ਤਿਆਰ ਕਰਦੇ ਰਹਿੰਦੇ ਪਤੰਦਰ ਦੇ ਦੇਖੋ
ਕੌਣ ਦੇਖਿਓ ਕਿੰਨੇ ਰੱਖੇ ਹੋਣੇ ਬਾਈ ਭਾਲੂ ਨੀ ਆਏ ਭਾਲੂਆਂ ਦਾ ਜੀ ਆਉਣਾ ਗਾਂ ਜੈਸਪਰ ਉਹ ਵੀ ਤੁਹਾਨੂੰ ਦਿਖਾਵਾਂਗੇ ਹਿਰਨਾਂ ਬਹੁਤ ਵੱਜਦੀਆਂ ਟਰੱਕਾਂ 'ਚ ਮਰੀਆਂ ਪਈਆਂ ਬਹੁਤ ਹੁੰਦੀਆਂ ਕਿਉਂਕਿ ਸਾਰਾ ਜੰਗਲੀ ਏਰੀਆ ਆ ਏਰੀਆ ਇਹ ਪਸ਼ੂ ਪੰਛੀਆਂ ਦਾ ਮਨੁੱਖ ਨੇ ਵਿੱਚ ਸੜਕ ਬਣਾ ਦਿੱਤੀ ਆ ਆਹ ਕੰਸਟਰਕਸ਼ਨ ਚੱਲਦੀ ਵੀ ਰਾਤ ਨੂੰ ਕਿੱਥੇ ਜਾ ਰਹੇ ਆ ਭਾਅ ਜੀ ਵਾਰ ਵਾਰ ਤਾਂ ਦੱਸੀ ਜਾਂਦਾ ਕਿੱਥੋਂ ਕਿੱਥੇ ਚੱਲੇ ਆ ਯਾਰ ਮੇਰਾ ਤਾਂ ਸੰਘ ਬਹਿ ਜਾਂਦਾ ਦੱਸਦੇ ਦਾ ਉੱਤੇ ਲਿਖ ਦਿਆ ਕਰੂੰਗਾ ਸਟੇਟਸ ਦੇ ਵੀ ਕਿੱਥੋਂ ਕਿੱਥੇ ਚੱਲੇ ਪੜ੍ਹ ਲਿਆ ਕਰੋ ਭਾਲੂ ਆਉਣਗੇ ਗਾਂ ਆਉਣਗੇ ਬਾਈ ਜੀ ਅਤੇ ਦੇਖੋ ਜੀ ਇਹ ਕੈਨੇਡਾ ਦਾ ਹਾਈਵੇ ਨੰਬਰ 1 ਇਹ ਸਿੱਧਾ ਹੀ ਟੋਰਾਂਟੋ ਚੱਲ ਜਾਣਾ ਈਸਟ ਤੋਂ ਵੈਸਟ ਨੂੰ ਵੈਸਟ ਤੋਂ ਈਸਟ ਨੂੰ ਕੈਨੇਡਾ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਨੂੰ ਆ ਜਾਂਦਾ ਜੀ ਆਹ ਹਾਈਵੇ ਆ ਕੈਨੇਡਾ ਦਾ ਦੇਖ ਸਕਦੇ ਹਾਂ ਸੋ ਟਰੂਡੋ ਸਰਕਾਰ ਨੂੰ ਬੇਨਤੀ ਆ ਹਾਈਵੇ ਥੋੜ੍ਹੇ ਖੁੱਲ੍ਹੇ ਕੀਤੇ ਜਾਣ ਇਹ ਹਾਈਵੇ ਦੇਖੋ ਜੀ ਇਹ ਹਾਈਵੇ ਆ ਸੋ ਬੇਨਤੀ ਆ ਜੀ ਅਮਰੀਕਾ 'ਚ ਬਹੁਤ ਖੁੱਲ੍ਹੇ ਹਾਈਵੇ ਆ ਸਰਕਾਰ ਸਾਡੀ ਸੁਣਦੀ ਆ ਤਾਂ ਹਾਈਵੇ ਖੁੱਲ੍ਹੇ ਕਰੇ ਉੱਧਰੋਂ ਨਹੀਂ ਗੱਡੀ ਆਉਂਦੀ ਉਹ ਹੋਰ ਰੋਡ ਆ ਅੱਛਾ ਉਹ ਹੋਰ ਰੋਡ ਆ ਜੀ ਉੱਧਰੋਂ ਵੀ ਗੱਡੀ ਆਉਂਦੀ ਆ ਉਹ ਦੂਜਾ ਰੋਡ ਆ ਬਾਈ ਹਾਂਜੀ ਹੁਣ ਨਾ ਪੜ੍ਹਦੇ ਤੁਹਾਡੇ ਜੀ ਅਤੇ ਹੁਣ ਰੇਂਜ ਕਿੱਥੇ ਉੜਨੀ ਆ ਹੁਣ ਜੀ ਆਪਣੀ ਰੇਂਜ ਉੜ ਜਾਣੀ ਆ ਮੜ ਜੀ ਫੇਰ ਆ ਜਾਣੀ ਆ ਅਤੇ ਸਾਰਿਆਂ ਦੇ ਨਾਂ ਪੜ੍ਹਦਾ ਇੱਕ ਮਿੰਟ ਰੇਂਜ ਉੜਾ ਕੇ ਜਦੋਂ ਆ ਗਈ ਅਤੇ ਸਾਰੀ ਰਾਤ ਆਪਾਂ ਵਾਰ ਵਾਰ ਲਾਈਵ ਹੋਈ ਜਾਣਾ ਰਿਕੁਐਸਟ ਇੱਕੋ ਹੀ ਆ ਵੀਡੀਓ ਸ਼ੇਅਰ ਕਰੋ ਪੇਜ ਵੱਧੋ ਵੱਧ ਫੋਲੋ ਕਰੋ ਅਤੇ ਲਿੰਕ 'ਤੇ ਕਲਿੱਕ ਕਰੋ ਤਾਂ ਜੋ ਹੌਸਲਾ ਮਿਲੇ ਵੀ ਤੁਸੀਂ ਨਾਲ ਆ ਤੁਸੀਂ ਆਪ ਹੀ ਦੇਖੀ ਚੱਲੇ ਉਹ ਦੂਜੇ ਪਾਸੇ ਟਰੱਕ ਹੀ ਟਰੱਕ ਆਉਣੇ ਆ ਕਾਰਾਂ ਕੂਰਾਂ ਹੈ ਨਹੀਂ ਗੀਆਂ ਰਾਤ ਨੂੰ ਵੀ ਟਰੱਕ ਹੀ ਹੁੰਦੇ ਦਿਨ ਵੇਲੇ ਵੀ ਟਰੈਕਿੰਗ ਦਾ ਸਭ ਤੋਂ ਜ਼ਿਆਦਾ ਕੰਮ ਆ ਅਤੇ ਬਾਕੀ ਮਨੋਰੰਜਨ ਵੀ ਕਰਦੇ ਤੁਹਾਨੂੰ 110 ਦੀ ਸਪੀਡ ਆ ਹਾਈਵੇ ਦੀ 110 'ਤੇ ਜਾ ਰਹੇ ਹਾਂ ਭਾਲੂ ਵੀ ਆਉਣੇ ਰਾਹ 'ਚ ਉਹ ਵੀ ਦਿਖਾਵਾਂਗੇ ਸਾਰਾ ਕੁਝ ਦਿਖਾਵਾਂਗੇ ਅੱਛਾ ਚੜ੍ਹਾਈ ਵੀ ਆ ਗਈ ਆਹਾ ਅੱਛਾ ਅੱਛਾ ਆਪਣਾ ਲੋਡ ਥੋੜ੍ਹਾ ਹਲਕਾ ਆ ਉੱਦਾਂ ਉਹ ਦੇਖੋ ਜੀ ਚੜ੍ਹਾਈ ਆ ਮੈਨੂੰ ਤਾਂ ਪਤਾ ਨਹੀਂ ਇਹਨੂੰ ਦੱਸਿਆ ਉਹ ਦੇਖੋ ਲਾਈਟਾਂ ਜਗ ਬੁਝ ਰਹੀਆਂ ਕੋਕਾ ਹੈ ਲਿਆ ਇਹਨਾਂ ਟਰੱਕਾਂ 'ਚ ਭਾਰੀ ਲੋਡ ਆ ਔਖੇ ਆ ਚੜ੍ਹਦੇ ਦੇਖੋ ਇਸ਼ਾਰੇ ਲਾਇਓ ਆ ਨੱਤ ਟਰੈਕਿੰਗ ਆ ਸਰੀ ਦੀ ਹਾਂਜੀ ਕਿੱਥੋਂ ਕਿੱਥੋਂ ਹਾਂਜੀ ਹਾਂਜੀ ਜਦੋਂ ਰੇਂਜ ਉੜਦੀ ਤੁਸੀਂ ਨਾ ਉੜਿਆ ਕਰੋ ਤੁਸੀਂ ਜੁੜੇ ਰਿਹਾ ਕਰੋ ਹੁਣ ਨਹੀਂ ਉੜਦੀ ਅਤੇ ਤੁਹਾਡੇ ਨਾਂ ਪੜ੍ਹਦੇ ਸਾਰਿਆਂ ਦੇ ਹਾਂਜੀ ਜੀ ਕੁਲਦੀਪ ਸਿੰਘ ਹਰਿਆਣੇ ਤੋਂ ਸੁਰਿੰਦਰ ਸਿੰਘ ਘੁੰਮਣ ਲਾਈਟਾਂ 'ਤੇ ਲਾਈਆਂ ਨਹੀਂ ਲਾਈਟਾਂ ਕਿੱਥੇ ਲਾਈ ਦੀਆਂ ਭਰਾਵੋ ਹੋਰ ਹਨੇਰੇ ਜੀ ਤੁਰਿਆ ਜਾਂਦਾ ਕਿਹੜੀਆਂ ਲਾਈਟਾਂ ਕਹਿੰਦਾ ਬਾਈ ਜਸਵਿੰਦਰ ਖਾਰਾ ਬਰਪਾਲ ਸਿੰਘ ਅੰਮ੍ਰਿਤਸਰ ਤੋਂ ਰਾਜਵਿੰਦਰ ਸਿੰਘ ਅਨਿਲ ਕਾਲੀਆ ਅਨਿਲ ਕਾਲੀਆ ਪਹਿਲ ਅਨਿਲ ਕੁਮਾਰ ਕਹਿੰਦਾ ਰੱਬ ਤੈਨੂੰ ਦੌਲਤ ਵੀ ਦੇਵੇ ਥੈਂਕ ਯੂ ਭਰਾ